ਜੀ ਆਇਆਂ ਨੂੰ। ਅੱਜ ਦਾ ਲੁੱਕ ਜਿਹੜਾ ਮੈਂ ਕਰਨ ਜਾ ਰਹੀ ਹਾਂ ਉਹ ਹੈਗਾ ਇੰਸਪਾਇਰਡ ਕ੍ਰਿਤੀ ਸੈਨਨ ਤੋਂ। ਤਾਂ ਮੈਨੂੰ ਕ੍ਰਿਤੀ ਦਾ ਸਟਾਈਲ ਬਹੁਤ ਪਸੰਦ ਆ, ਤਾਂ ਹੁਣ ਉਹਦੀ ਮੂਵੀ ਵੀ ਰੱਬਤਾ ਆ ਰਹੀ ਆ। ਤਾਂ ਮੈਂ ਸੋਚਿਆ ਕਿਉਂ ਨਾ ਇਸ ਵੀਡੀਓ 'ਚ ਲੁੱਕ ਕਰਾਂ। ਤਾਂ ਮੈਨੂੰ ਇਸ ਵੀਡੀਓ ਦੇ ਵਿੱਚ ਗਾਣਾ ਬਹੁਤ ਪਸੰਦ ਆ, ਤਾਂ ਉਹਦਾ ਨਾਂ ਹੈਗਾ ਮੈਂ ਤੇਰਾ ਬॉयਫ੍ਰੈਂਡ। ਤਾਂ ਕ੍ਰਿਤੀ ਨੇ ਇਸ ਲੁੱਕ ਲਈ ਜ਼ਿਆਦਾ ਕਾਜਲ ਲਗਾਇਆ, ਤਾਂ ਹੀ ਮੈਂ ਇਸ ਲੁੱਕ ਲਈ ਜ਼ਿਆਦਾ ਜੈਲ ਆਈਲਾਈਨਰ ਯੂਜ਼ ਕੀਤਾ। ਤਾਂ ਮੈਨੂੰ ਉਮੀਦ ਆ ਤੁਹਾਨੂੰ ਇਹ ਲੁੱਕ ਪਸੰਦ ਆਏਗਾ। ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਪਹਿਲੇ ਮੈਂ ਆਪਣਾ ਮੂੰਹ ਪ੍ਰੈਪ ਕਰਨ ਲੱਗੀ ਹਾਂ ਸਮੈਸ਼ ਬਾਕਸ ਫੋਟੋ ਫਿਨਿਸ਼ ਪ੍ਰਾਈਮਰ ਦੇ ਨਾਲ। ਤੇ ਇਹ ਮੈਂ ਲਗਾਉਂਗੀ ਸਾਰੇ ਮੂੰਹ ਤੇ ਉਂਗਲੀਆਂ ਨਾਲ। ਪ੍ਰਾਈਮਰ ਲਗਾਉਣ ਤੋਂ ਬਾਅਦ ਮੈਂ ਲਗਾਉਣ ਲੱਗੀ ਹਾਂ ਮੈਕ ਸਟੂਡੀਓ ਫਿਕਸ ਫਲੂਇਡ ਫਾਊਂਡੇਸ਼ਨ NC30 ਦੇ ਵਿੱਚ। ਇਹ ਮੈਂ ਫਾਊਂਡੇਸ਼ਨ ਲਗਾ ਰਹੀ ਹਾਂ ਡੂਅਲ ਫਾਈਬਰ ਬ੍ਰਸ਼ ਦੇ ਨਾਲ। ਜੇ ਤੁਸੀਂ ਮੇਰੇ ਹੋਰ ਵੀ ਟਿਊਟੋਰੀਅਲ ਦੇਖੇ ਹੋਗੇ ਤੁਹਾਨੂੰ ਪਤਾ ਹੀ ਆ ਇਹ ਮੈਕ ਫਾਊਂਡੇਸ਼ਨ ਬੜੀ ਅੱਛੀ ਕਵਰੇਜ ਵੀ ਦਿੰਦੀ ਹੈ, ਤੇ ਨਾਲੇ ਜਿਹੜੇ ਥੋੜ੍ਹੇ ਜਿਹੇ ਦਾਗ ਵੀ ਆ ਮੂੰਹ 'ਤੇ ਉਹ ਸਾਰੇ ਕਵਰ ਹੋ ਜਾਂਦੇ ਆ। ਆਈਬ੍ਰੋ ਲਈ ਮੈਂ ਯੂਜ਼ ਕਰਨ ਜਾ ਰਹੀ ਹਾਂ ਬੈਨੀਫਿਟ ਪ੍ਰੀਸਾਈਸਲੀ ਮਾਈ ਬਰਾਊ ਪੈਨਸਲ। ਅਤੇ ਇਹਦਾ ਨੰਬਰ ਜਿਹੜਾ ਹੈਗਾ ਇਹ ਹੈਗਾ ਨੰਬਰ 4। ਤਾਂ ਇਹ ਮੈਂ ਲਗਾਉਂਗੀ ਆਪਣੇ ਆਈਬ੍ਰਾਊਜ਼ 'ਤੇ। ਤਾਂ ਇਹ ਜਿਹੜੀ ਪੈਨਸਲ ਹੈ ਇਹ ਬੜੀ ਅੱਛੀ ਆ। ਇਹਦੇ ਦੋ ਪਾਸੇ ਹੈਗੇ ਆ, ਇੱਕ ਪਾਸੇ ਪੈਨਸਲ ਆ ਜਿਹਦੇ ਨਾਲ ਮੈਂ ਥੋੜ੍ਹਾ ਜਿਹਾ ਆਈਬ੍ਰੋ ਦੇ ਅੱਗੇ ਲਗਾਉਂਗੀ ਪੈਨਸਲ, ਅਤੇ ਥੋੜ੍ਹਾ ਜਿਹਾ ਆਰਚ 'ਤੇ। ਅਤੇ ਫਿਰ ਪੈਨਸਲ ਲਗਾਉਣ ਤੋਂ ਬਾਅਦ ਮੈਂ ਜਿਹੜੀ ਦੂਸਰਾ ਪਾਸਾ ਆ ਉਹਦਾ ਨਾਂ ਹੈਗਾ ਸਪੂਲੀ। ਅਤੇ ਉਹਦੇ ਨਾਲ ਮੈਂ ਜਿੱਦਾਂ ਕੰਘੀ ਨਹੀਂ ਹੁੰਦੀ ਇੱਦਾਂ ਮੈਂ ਫੇਰੂੰਗੀ ਆਪਣੇ ਆਈਬ੍ਰੋ 'ਤੇ। ਹਾਈਲਾਈਟਰ ਕੌਂਟੂਰ ਲਈ ਮੈਂ ਯੂਜ਼ ਕਰਨ ਜਾ ਰਹੀ ਹਾਂ ਦੋ ਪ੍ਰੋਡਕਟ, ਦੋਨੋਂ ਹੈਗੇ ਆ ਮੇਬਲੀਨ ਤੋਂ। ਤਾਂ ਪਹਿਲੇ ਮੈਂ ਕਰੂੰਗੀ ਹਾਈਲਾਈਟ, ਅਤੇ ਇੱਥੇ ਮੈਂ ਯੂਜ਼ ਕਰੂੰਗੀ ਮੇਬਲੀਨ ਏਜ ਰਿਵਾਈਂਡ ਇਰੇਜ਼ਰ ਲਾਈਟ ਸ਼ੇਡ ਦੇ ਵਿੱਚ। ਤਾਂ ਇਹ ਮੈਂ ਲਗਾਉਂਗੀ ਅੱਖਾਂ ਦੇ ਥੱਲੇ, ਨੱਕ 'ਤੇ, ਮੱਥੇ 'ਤੇ, ਥੋੜ੍ਹਾ ਜਿਹਾ ਚਿੰਨ 'ਤੇ, ਅਤੇ ਥੋੜ੍ਹਾ ਜਿਹਾ ਗੱਲਾਂ ਦੇ ਥੱਲੇ। ਤਾਂ ਥੋੜ੍ਹਾ ਜਿਹਾ ਮੈਂ ਲਗਾਉਂਗੀ ਬੁੱਲਾਂ ਦੇ ਆਸ-ਪਾਸ ਜਿੱਥੇ ਥੋੜ੍ਹੀ ਜਿਹੀ ਡਿਸਕਲਰੇਸ਼ਨ ਹੁੰਦੀ ਆ। ਹਾਈਲਾਈਟ ਕਰਨ ਤੋਂ ਬਾਅਦ ਮੈਂ ਲਗਾਉਂਗੀ ਆਪਣੀ ਕੌਂਟੂਰ। ਤਾਂ ਕੌਂਟੂਰ ਲਈ ਮੈਂ ਯੂਜ਼ ਕਰਨ ਜਾ ਰਹੀ ਹਾਂ ਮੇਬਲੀਨ ਫਿਟ ਮੀ ਫਾਊਂਡੇਸ਼ਨ ਸਟਿਕ, ਅਤੇ ਇਹਦਾ ਨਾਂ ਹੈਗਾ ਕੋਕੋਨਟ। ਤਾਂ ਇਹ ਮੈਂ ਲਗਾਉਂਗੀ ਥੋੜ੍ਹਾ ਜਿਹਾ ਗੱਲਾਂ 'ਤੇ ਜਿੱਥੇ ਡੂੰਘਾ ਗੱਲਾਂ 'ਤੇ, ਅਤੇ ਥੋੜ੍ਹੇ ਜਿਹੇ ਨੱਕ 'ਤੇ। ਫਿਰ ਮੈਂ ਗਿੱਲਾ ਬਿਊਟੀ ਬਲੈਂਡਰ ਲੈ ਕੇ ਮੈਂ ਸਾਰਾ ਜਿਹੜਾ ਹਾਈਲਾਈਟ ਕੀਤਾ ਸੀ ਉਹ ਬਲੈਂਡ ਕੀਤਾ, ਅਤੇ ਫਿਰ ਜਿਹੜਾ ਕੌਂਟੂਰ ਆ ਮੈਂ ਉਹ ਬਲੈਂਡ ਕੀਤਾ ਫਲੈਟ ਬਰਸ਼ ਦੇ ਨਾਲ। ਅੱਛੀ ਤਰ੍ਹਾਂ ਬਲੈਂਡ ਕਰਨ ਲਈ ਇਹ ਦੋਨੋਂ ਜਿਹੜੇ ਸਟੈਪ ਹੈਗੇ ਆ ਹਾਈਲਾਈਟ ਅਤੇ ਕੌਂਟੂਰ ਵਾਲੇ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ ਇਹਦੇ ਲਈ, ਤਾਂ ਹੀ ਮੈਂ ਇੱਥੇ ਥੋੜ੍ਹੀ ਜਿਹੀ ਇਹ ਵੀਡੀਓ ਸਪੀਡ ਅਪ ਕੀਤੀ ਹੈ। ਹਾਈਲਾਈਟ ਸੈੱਟ ਕਰਨ ਲਈ ਮੈਂ ਆਪਣੇ ਆਨਾਸਤਾਸੀਆ ਬੈਵਰਲੀ ਹਿਲਸ ਕੌਂਟੂਰ ਕਿਟ ਯੂਜ਼ ਕੀਤੀ ਆ। ਇਹ ਵਾਲਾ ਸ਼ੇਡ ਇੱਥੇ ਜਿਹੜਾ ਹੈਗਾ ਇਹ ਹੈਗਾ ਬਨਾਨਾ ਸ਼ੇਡ। ਤਾਂ ਮੈਂ ਇਹ ਲਗਾਇਆ ਜਿੱਥੇ ਜਿੱਥੇ ਮੈਂ ਹਾਈਲਾਈਟ ਕੀਤਾ ਸੀ, ਜਿੱਦਾਂ ਅੱਖਾਂ ਦੇ ਥੱਲੇ, ਨੱਕ 'ਤੇ, ਥੋੜ੍ਹਾ ਜਿਹਾ ਗੱਲਾਂ ਦੇ ਥੱਲੇ। ਅਤੇ ਇਹਦੇ ਨਾਲ ਕੀ ਹੁੰਦਾ ਤੁਹਾਡਾ ਮੇਕਅਪ ਹਿਲਦਾ ਨਹੀਂ। ਤਾਂ ਫਿਰ ਮੈਂ ਇਹ ਸੇਮ ਪੈਲੇਟ ਲੈ ਕੇ ਆਹ ਵਾਲਾ ਸ਼ੇਡ ਜਿਹੜਾ ਹੈਗਾ ਇੱਥੇ ਬਰਾਊਨ ਸ਼ੇਡ, ਐਂਗਲ ਬਰਸ਼ ਦੇ ਨਾਲ ਮੈਂ ਜਿੱਥੇ ਜਿੱਥੇ ਕੌਂਟੂਰ ਕੀਤਾ ਸੀ ਉੱਥੇ ਮੈਂ ਲਗਾਇਆ ਸੈੱਟ ਕਰਨ ਲਈ। ਬਲਸ਼ ਲਈ ਮੈਂ ਥੋੜ੍ਹਾ ਜਿਹਾ ਲਗਾ ਰਹੀ ਹਾਂ। ਤਾਂ ਇਹ ਹੈਗਾ ਨਿਕਸ ਬੇਕਡ ਬਲਸ਼ ਇਲੂਮੀਨੇਟਰ ਐਂਡ ਬਰੋਂਜ਼ਰ। ਤਾਂ ਮੈਂ ਤਾਂ ਥੋੜ੍ਹਾ ਜਿਹਾ ਲਗਾ ਰਹੀ ਹਾਂ ਤਾਂ ਕਿ ਜਿਹੜਾ ਲੁੱਕ ਮੈਂ ਕਰਨ ਜਾ ਰਹੀ ਹਾਂ ਉਹ ਕ੍ਰਿਤੀ ਨੇ ਜ਼ਿਆਦਾ ਬਲਸ਼ ਨਹੀਂ ਸੀ ਲਗਾਇਆ, ਤਾਂ ਹੀ ਮੈਂ ਥੋੜ੍ਹਾ ਜਿਹਾ ਲਗਾ ਰਹੀ ਹਾਂ। ਹੁਣ ਸਮਾਂ ਆ ਗਿਆ ਅੱਖਾਂ ਦਾ। ਤਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਕਿ ਕ੍ਰਿਤੀ ਦਾ ਲੁੱਕ ਜਿਹੜਾ ਸੀਗਾ ਜ਼ਿਆਦਾ ਕਾਜਲ ਵਾਲਾ ਸੀਗਾ। ਤਾਂ ਮੈਂ ਇੱਥੇ ਜਿਹੜੇ ਰੰਗ ਯੂਜ਼ ਕਰਨ ਜਾ ਰਹੀ ਹਾਂ ਥੋੜ੍ਹੇ ਜਿਹੇ ਬਰਾਊਨ ਟੋਨ ਦੇ ਵਿੱਚ ਆ। ਤਾਂ ਇਹਦੇ ਨਾਲ ਕੀ ਹੋਊਗਾ ਤੁਹਾਡੀ ਬੜੀ ਜਿੱਦਾਂ ਸਿੰਪਲ ਜੀ ਅੱਖ ਹੋਊਗੀ ਪਰ ਜ਼ਿਆਦਾ ਕਾਜਲ ਹੋਊਗਾ। ਇਸ ਲੁੱਕ ਲਈ ਮੈਂ ਯੂਜ਼ ਕਰਨ ਜਾ ਰਹੀ ਹਾਂ ਅਰਬਨ ਡਿਕੇ ਨੇਕਡ ਪੈਲੇਟ। ਤਾਂ ਪਹਿਲੇ ਮੈਂ ਕਰੂੰਗੀ ਆਪਣੀ ਕ੍ਰੀਸ। ਤਾਂ ਜਿਹੜਾ ਮੈਂ ਰੰਗ ਯੂਜ਼ ਕਰਨ ਜਾ ਰਹੀ ਹਾਂ ਉਹ ਹੈਗਾ ਬਕ, ਅਤੇ ਇਹ ਮੈਂ ਲਗਾਉਂਗੀ ਫਲਫੀ ਬਰਸ਼ ਦੇ ਨਾਲ ਕ੍ਰੀਸ ਦੇ ਵਿੱਚ। ਫਿਰ ਮੈਂ ਆਪਣੀਆਂ ਉਂਗਲੀਆਂ ਨਾਲ ਇਹ ਰੰਗ ਲਗਾਉਣ ਜਾ ਰਹੀ ਹਾਂ, ਇਹਦਾ ਨਾਂ ਹੈਗਾ ਸਾਈਡ ਕਾਰ। ਉਂਗਲੀਆਂ ਨਾਲ ਲਗਾਉਣ ਦਾ ਕਾਰਨ ਇਹ ਆ ਕਿ ਜਦੋਂ ਤੁਸੀਂ ਉਂਗਲੀਆਂ ਨਾਲ ਪ੍ਰੋਡਕਟ ਲਗਾਉਂਦੇ ਆ ਨਾ ਤੁਹਾਡੇ ਫਾਲ ਆਊਟ ਨਹੀਂ ਹੁੰਦਾ। ਤਾਂ ਜਦੋਂ ਤੁਸੀਂ ਬਰਸ਼ ਯੂਜ਼ ਕਰਦੇ ਆ ਇਹਦੇ ਨਾਲ ਤੁਹਾਡਾ ਪ੍ਰੋਡਕਟ ਡਿੱਗਦਾ ਮੂੰਹ 'ਤੇ। ਤਾਂ ਇਹਦਾ ਸ਼ੇਡ ਜਿਹੜਾ ਹੈਗਾ ਇਹ ਥੋੜ੍ਹਾ ਜਿਹਾ ਜਿੱਦਾਂ ਗਲਿਟਰ ਵੀ ਆ ਇਹਦੇ ਵਿੱਚ। ਤਾਂ ਇਹਦੇ ਨਾਲ ਤੁਹਾਡੇ ਉਂਗਲੀਆਂ ਨਾਲ ਜਦੋਂ ਤੁਹਾਡੀ ਉਂਗਲੀ ਗਰਮ ਹੁੰਦੀ ਆ ਇਹ ਤੁਹਾਡਾ ਪ੍ਰੋਡਕਟ ਬੜੀ ਅੱਛੀ ਤਰ੍ਹਾਂ ਲੱਗ ਜਾਂਦਾ ਅੱਖਾਂ 'ਤੇ। ਇਹ ਸੇਮ ਪੈਲੇਟ 'ਚੋਂ ਇਹ ਰੰਗ ਜਿਹੜਾ ਹੈਗਾ ਇਹ ਹੈਗਾ ਹਸਲ। ਤਾਂ ਮੈਂ ਇਹ ਲਗਾਉਂਗੀ ਅੱਖਾਂ ਦੇ ਕੋਨਿਆਂ 'ਤੇ ਥੋੜ੍ਹਾ ਜਿਹਾ ਸਮੋਕੀ ਇਫੈਕਟ ਦੇਣ ਲਈ। ਹੁਣ ਅੱਖਾਂ 'ਤੇ ਆਈ ਸ਼ੈਡੋ ਲੱਗ ਚੁੱਕੀ ਆ। ਤਾਂ ਹੁਣ ਸਮਾਂ ਆ ਗਿਆ ਕਾਜਲ ਦਾ। ਅਤੇ ਇੱਥੇ ਮੈਂ ਯੂਜ਼ ਕਰੂੰਗੀ ਮੇਰਾ ਫੇਵਰੇਟ ਪ੍ਰੋਡਕਟ ਜਿਹੜਾ ਜੈਲ ਆਈਲਾਈਨਰ ਵਾਲਾ ਹੈਗਾ, ਅਤੇ ਇਹ ਹੈਗਾ ਇੰਗਲਾਟ ਤੋਂ, ਅਤੇ ਇਹਦਾ ਨੰਬਰ ਹੈਗਾ 77। ਮੈਂ ਇਹ ਜੈਲ ਆਈਲਾਈਨਰ ਲਗਾਉਣ ਲੱਗੀ ਹਾਂ
ਐਂਗਲ ਬ੍ਰਸ਼ ਦੇ ਨਾਲ। ਤੇ ਇਹ ਹੈਗਾ ਲਾਈਨਰ ਬ੍ਰਸ਼। ਤੇ ਇਹਦੇ ਨਾਲ ਕੀ ਹੁੰਦਾ, ਬਹੁਤ ਆਸਾਨੀ ਨਾਲ ਤੁਹਾਡਾ ਆਈਲਾਈਨਰ ਲੱਗ ਜਾਂਦਾ। ਤਾਂ ਥੋੜ੍ਹਾ ਜਿਹਾ ਪ੍ਰੋਡਕਟ ਲਗਾ ਕੇ ਪਹਿਲੇ ਮੈਂ ਅੱਖਾਂ ਦੇ ਅੰਦਰ ਵਾਲੇ ਕੋਨਿਆਂ 'ਤੇ ਲਗਾਉਂਗੀ, ਤਾਂ ਥੋੜ੍ਹਾ ਜਿਹਾ ਹੌਲੀ ਹੌਲੀ ਕਰਕੇ ਮੈਂ ਅੱਖਾਂ ਦੇ ਬਾਹਰਲੇ ਪਾਸੇ ਲਗਾਉਂਗੀ ਆਈਲਾਈਨਰ। ਤੇ ਇਹ ਵਾਲੇ ਲੁੱਕ ਲਈ ਮੈਂ ਵਿੰਗ ਨਹੀਂ ਬਣਾਉਣੀ, ਪਰ ਮੈਂ ਥੋੜ੍ਹੇ ਜਿਹੇ ਜਿੱਦਾਂ ਕੋਨਿਆਂ 'ਤੇ ਲਗਾਉਂਗੀ, ਪਰ ਜ਼ਿਆਦਾ ਨਹੀਂ ਮੈਂ ਲਗਾਉਂਗੀ। ਇਹ ਵਾਲਾ ਜਿਹੜਾ ਪ੍ਰੋਡਕਟ ਆ ਜ਼ਿਆਦਾ ਪਿਗਮੈਂਟ ਆ ਇਹਦੇ ਵਿੱਚ, ਤਾਂ ਇਹ ਆਸਾਨੀ ਨਾਲ ਨਹੀਂ ਲੱਥਦਾ। ਤਾਂ ਹੀ ਮੈਂ ਇੱਥੇ ਹੌਲੀ ਹੌਲੀ ਲਗਾ ਰਹੀ ਹਾਂ ਅੱਖਾਂ ਦੇ ਥੱਲੇ ਲੈਸ਼ ਲਾਈਨ 'ਤੇ। ਤਾਂ ਫਿਰ ਮੈਂ ਥੋੜ੍ਹੇ ਜਿਹਾ ਜਿੱਥੇ ਵਾਟਰ ਲਾਈਨ ਆ ਉੱਥੇ ਵੀ ਲਗਾਉਂਗੀ ਪ੍ਰੋਡਕਟ। ਇਕੱਲੇ ਕਾਜਲ ਨਾਲ ਹੀ ਤੁਹਾਡੀਆਂ ਅੱਖਾਂ ਡਰਾਮੈਟਿਕ ਲੱਗਣ ਲੱਗ ਪੈਂਦੀਆਂ। ਤਾਂ ਹੀ ਮੈਂ ਇੱਥੇ ਫੇਕ ਲੈਸ਼ਿਜ਼ ਨਹੀਂ ਲਗਾਈਆਂ। ਤਾਂ ਇੱਥੇ ਮੈਂ ਲਗਾਉਣ ਜਾ ਰਹੀ ਹਾਂ ਆਪਣਾ ਮਸਕਾਰਾ। ਤਾਂ ਇਹ ਹੈਗਾ ਮੇਬਲੀਨ ਤੋਂ ਲੈਸ਼ ਸੈਂਸੇਸ਼ਨਲ। ਤਾਂ ਮੈਂ ਇਹ ਲਗਾਉਂਗੀ ਆਪਣੀਆਂ ਲੈਸ਼ਿਜ਼ 'ਤੇ, ਦੋਨੋਂ ਉੱਤੇ ਵਾਲੀਆਂ ਤੇ ਥੱਲੇ ਵਾਲੀਆਂ 'ਤੇ। ਹਾਈਲਾਈਟਰ ਲਈ ਮੈਂ ਆਪਣਾ ਫੇਵਰੇਟ ਹਾਈਲਾਈਟਰ ਯੂਜ਼ ਕਰਨ ਜਾ ਰਹੀ ਹਾਂ, ਉਹ ਹੈਗਾ ਆਨਾਸਤਾਸੀਆ ਬੈਵਰਲੀ ਹਿਲਸ ਗਲੋ ਕਿਟ ਤੋਂ। ਤਾਂ ਦੋਨੋਂ ਜਿਹੜੇ ਰੰਗ ਮੈਂ ਮਿਕਸ ਕਰਦੀ ਹੁੰਦੀ ਹਾਂ ਉਹ ਹੈਗੇ ਆ ਸਨਬਰਸਟ ਤੇ ਬਬਲੀ। ਤਾਂ ਮੈਂ ਇਹ ਲਗਾਉਂਗੀ ਫੈਨ ਬ੍ਰਸ਼ ਦੇ ਨਾਲ। ਤਾਂ ਇਹ ਲਗਾਉਂਗੀ ਮੈਂ ਆਪਣੀਆਂ ਗੱਲਾਂ ਦੇ ਉੱਤੇ, ਥੋੜ੍ਹੇ ਜਿਹੇ ਨੱਕ 'ਤੇ। ਤਾਂ ਇਹਦੇ ਨਾਲ ਕੀ ਹੋਊਗਾ, ਜਿੱਦਾਂ ਤੁਹਾਡਾ ਫੇਸ ਨੂੰ ਗਲੋ ਆਊਗਾ। ਇਹ ਵਾਲੇ ਗਾਣੇ ਦੇ ਵਿੱਚ ਕ੍ਰਿਤੀ ਨੇ 2 ਲਿਪਸਟਿਕ ਆਪਸ਼ਨ ਦਿੱਤੇ ਆ। ਤਾਂ ਇੱਥੇ ਮੈਂ ਯੂਜ਼ ਕਰਨ ਜਾ ਰਹੀ ਹਾਂ ਇੱਕ ਜਿਹੜੀ ਮੇਰੀ ਫੇਵਰੇਟ ਨੂਡ ਲਿਪਸਟਿਕ ਆ, ਇਹ ਹੈਗੀ ਆ ਮੈਕ ਤੋਂ। ਤਾਂ ਇਹਦਾ ਨਾਂ ਹੈਗਾ ਕਾਈਂਡ ਆਫ ਸੈਕਸੀ। ਦੂਸਰਾ ਲਿਪ ਆਪਸ਼ਨ ਥੋੜ੍ਹਾ ਜਿਹਾ ਗਾੜਾ ਸੀਗਾ ਵੀਡੀਓ 'ਚ, ਜਿੱਦਾਂ ਥੋੜ੍ਹਾ ਜਿਹਾ ਲਾਲ ਰੰਗ ਸੀ। ਇੱਥੇ ਮੈਂ ਯੂਜ਼ ਕਰਨ ਜਾ ਰਹੀ ਹਾਂ ਸਫੋਰਾ ਲਿਪ ਪੈਨਸਲ, ਅਤੇ ਇਹਦਾ ਨਾਂ ਹੈਗਾ ਪਿਊਨੀ। ਇਹ ਵਾਲਾ ਲੁੱਕ ਮੈਨੂੰ ਬਹੁਤ ਪਸੰਦ ਆ। ਤਾਂ ਇਹ ਜਿਹੜਾ ਅੱਖਾਂ ਦਾ ਲੁੱਕ ਆ, ਖਾਸ ਕਰਕੇ ਤੁਸੀਂ ਇਹ ਵਾਲਾ ਲੁੱਕ ਕੋਈ ਵੀ ਲਿਪਸਟਿਕ ਨਾਲ ਪੇਅਰ ਕਰ ਸਕਦੇ ਆ, ਜਾਂ ਤੁਸੀਂ ਨੂਡ ਲਿਪਸਟਿਕ ਲਗਾ ਸਕਦੇ ਆ, ਜਾਂ ਲਾਲ ਲਿਪਸਟਿਕ, ਜਿਹੜੀ ਮਰਜ਼ੀ ਤੁਹਾਨੂੰ ਪਸੰਦ ਆ ਉਹ ਲਗਾ ਸਕਦੇ ਆ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਆਪਾਂ ਫੇਰ ਮਿਲਦੇ ਹਾਂ। ਥੈਂਕ ਯੂ, ਬਾਏ।